बिस्मिल्लाहिर्रहमानिर्रहीम, अस्सलाम अलैकुम वरहमतुल्लाहि वबरकातुहु। कैसे हैं व्यूअर्स? उम्मीद करता हूँ आप बिल्कुल ठीक होंगे। अल्लाह ताला से मेरी दिली दुआ है, अल्लाह ताला आपको जहाँ भी रखे खुश रखे। आज आपके शिकवे दूर कर दिए हैं क्योंकि लाइव हर चीज़ का मंजर दिखाया जा रहा है, ताकि दोस्त हज़रात चाहते भी थे। माशाल्लाह चकवाल के भाई हैं ये, 21 जानवर लेकर जा रहे हैं, यानी कि 21 बहुत ही खूबसूरत और क्वालिटी वाले। साथ डिलीवरी फ्री दी गई है राय आका जुए की तरफ से, हालांकि मैंने डिलीवरी के हवाले से कभी नहीं लिखा, ये डिलीवरी भी साथ दे रहे हैं। तो वीडियो को मुकम्मल देखना है, वीडियो को स्किप नहीं करना, इंशाल्लाह आपको ज़रूर फ़ायदा मिलने वाला है। चलते हैं भाई। अस्सलाम वालेकुम जी, सारे भरा ठीक ठाक ने? अच्छा, सब तो पहला तुसी अपना तारफ कराओ, केड़े इलाके तो है और ना की है? बड़ी मेहरबानी जी सर। और मुख्तलिफ फार्मा दी, मुख्तलिफ फार्मा दी मैं वीडियो बना, सारियां वाच करने तो बाद 5 साल तो बाद अच्छा मैं नतीजा कीता और मैं अपने छोटे अजीजन का संभाल लेना कराया आकब जवेद। माशाल्लाह असा इतमाद है राया आकब जवेद ते, अल्हम्दुलिल्लाह असा माल सिलेक्ट कीता और असी चकवाल तो सफर कर रहे हैं, इतमाद नाल आए हैं और जिस तरह असा सुनिया और जिस तरह उस तरह असा आकब जवेद नु पाया। अच्छा, मेरा हुण इत्थे सवाल है, फिर मैं चेता ना बोल जा, मेरा चेता बड़ा कमजोर जे। हुण गल ए, तुसी हुण माल खुद पसंद कीता? माल असा अपनी मर्जी ना, असी 5 बंदे हां और 5 बंदे मशवरे ना इन्हां लड़कियां नु कमाउंदे करता, 5 बंदे असा अपनी मशवरे ना और तसल्ली ना कम से कम 2 से 3 घंटे ना टाइम हो गया असा माल नु पसंद कीता। कोई बंदा साडे नजदीक नहीं आ कि तुसी ए लेओ और ए ना लेओ, मशवरा उस नहीं दित्या, बल्कि खुद असा अपनी तसल्ली ना असा वापस भी करना है, जानवर उसे वापस भी करता, असा नहीं पसंद आ लड़के उसे वापस करता, उन्हें कह जी बिस्मिल्लाह। अच्छा, कोई शिकवा आर भाई साडे बैठे हैं राय आकर जवेद साहब, कोई इस तरीके जो तो ही वापस कीता, कोई मसला मसाल नजर नहीं आया, तो उस बावजूद उन्होंने कुछ शिकवत नहीं कीता? आकिब और आकिब दे स्टाफ इत्थे जेड़े लोग इसमें इंतजामियां अड़ना फुल तानवन कर रहे हैं और फुल इन्हां नाल कोऑपरेट है। क्या बात है जी, इत्थे तक कोऑपरेट नहीं बल्कि ना क्या जी 8 दिन तक उसने गबन के ने साडी गारंटी मिली। माशाल्लाह जी, देखो वीडियो लाइव जा रही और मैं कहना चाहना इधर फेसबुक पे लाइव जे दूसरी साइड तुसी इन्हां नाल साडा जेड़ा एक वादा सी और प्रॉमिस सी वो इन साडा पूरा कर गलत कमेंट कर हसद है जी, हसद कर दे ने करदे ने इनां नु ऐसा बरा नु छोटियां दित्तियां ने सात तक बना। अच्छा, टाइम दित्ता इनां नु कहया जी ऐसा 8 दिन हत कर असी जुमे दौरा इनां ने, अज मकसद है जुमे रात ते औंदी जुमे रात करे इनां नु चेक करावण, कोई वादा घाटा होवे साडियां ने वापस लैण चकवाल तो गड्डी खाली लियावण, भावें शाहजोर लियावण, भावें मजदा करा के लियावण। अच्छा, उंदा आउण जाउण दा खर्चा मैं देवांगा। क्यों जी ऐसा? बिलकुल,
ਬੜੀ ਜ਼ਿੰਮੇਵਾਰੀ ਬਣਦੀ ਹੈ ਨਾ ਜੀ ਇੱਥੇ ਅੱਲਾ ਦੇ ਹੁਕਮ ਦੇ ਨਾਲ ਜੀ ਇਨਸ਼ਾਅੱਲਾ ਗਬੜਾ ਲਈਆਂ ਨੇ ਗਬੜਾਂ ਦੇ ਪਿੱਛੇ ਪੈਸੇ ਦਿੱਤੇ ਨੇ ਗਬੜਾਂ ਦੇ ਅੱਗੇ ਵੀ ਦੇ ਲੈਣੇ ਨੇ ਪੈਸੇ ਬਿਲਕੁਲ ਜੀ ਠੀਕ ਹੈ ਨਾ ਮੈਂ ਫੰਡਰਾ ਨਹੀਂ ਜਾਂਦੀ ਤੇ ਮੈਂ ਕਹਾਂ ਗਬੜਾ ਕਰਕੇ ਦੇ ਦੇਵਾਂ ਔਰ ਮੇਰਾ ਦਿਮਾਗ ਨਹੀਂ ਖਰਾਬ ਚਕਵਾਲ ਤੋਂ ਨੇ ਗੱਡੀ ਲੱਗੇ ਕਿ 40,000 ਦੇ ਹਾਂਜੀ ਤੇ ਮੈਂ 40,000 ਕਿਰਾਇਆ ਦੇਵਾਂ ਮੈਂ ਤਾਂ ਪਾਗਲ ਤਾਂ ਨਹੀਂ ਯਾਰ ਨਹੀਂ ਜਵੇਦ ਸਾਹਿਬ ਡਿਲੀਵਰੀ ਸਾਨੂੰ ਇਹਨਾਂ ਨਾਲ ਮੇਰੀ ਵੀਡੀਓ ਤੇ ਜਿਹੜੀ ਗੱਲ ਹੋਈ ਸੀ ਉਹ ਇਹਨਾਂ ਅਲਹਮਦੁਲਿਲਾ ਇਹਨਾਂ ਕਿ ਜੀ ਡਿਲੀਵਰੀ ਮੇਰੀ ਹੋਵੇਗੀ ਕੋਈ ਮਸਲਾ ਨਹੀਂ ਸਾਹਿਬ ਸਤਾਬੇਦਾਰ ਮੈਂ ਫਿਰ ਥੰਬਨੇਲ ਤੇ ਲਿਖ ਦੇ ਮੈਂ ਪੂਰਾ ਪਾਕਿਸਤਾਨ ਹੋਮ ਡਿਲੀਵਰੀ ਫ੍ਰੀ ਕੋਈ ਗੱਲ ਨਹੀਂ ਅੱਲਾ ਕਰੇ ਕੀ ਜਨਵਰ ਨਾ ਆ ਬਿਲ ਕਿਨੇ ਜਾਣਾ ਜੀ ਨਹੀਂ ਕੋਈ ਨਹੀਂ ਚਕਵਾਲ ਤੱਕ ਤਾਂ ਹੋਣਾ ਚਾਹੀਦਾ 300 ਕਿਲੋਮੀਟਰ ਇਥੋਂ चाहना ਚਕਵਾਲ ਆਣ ਵੇ ਤੁਹਾਡੇ ਨਾਲ ਮੁਹੱਬਤਾਂ ਬੜੀਆਂ ਨੇ ਯਾਦ ਹੈ ਪਿੱਛੇ ਬੱਚੇ ਵੀ ਲਾਦੇ ਗਿਆ ਹੈ ਕਾਲੀ ਸਾਹਿਬ ਜੀ ਨੰਦਰ ਰਹਿੰਦੇ ਨੇ ਤੇ ਭਾਈ ਲਾਕਰ ਸਾਹਿਬ ਮੇਰੀ ਦਿਲੀ ਮੁਹੱਬਤ ਉਹਨਾਂ ਨਾਲ ਹੈ ਜੇ ਅੱਲਾਹ ਤਾਲਾ ਉਸੇ ਤੋਂ ਤੰਦਰੁਸਤ ਲੰਮੀ ਜ਼ਿੰਦਗੀ ਅਤਾ ਫਰਮਾਏ ਜੇ ਕਦੇ ਮੇਰੀ ਵੀਡੀਓ ਵੇਖਣ ਦੇ ਤੇ ਯਾਦ ਕਰਨ ਦੇ ਉਹ ਭਾਈ ਲਾਕਰ ਸਾਹਿਬ ਸਨ ਇੰਗਲੈਂਡ ਰਹਿੰਦੇ ਨੇ ਤੇ ਇੱਥੇ ਉਹਨਾਂ ਬੱਚਿਆਂ ਦਾ ਦਾਰਾ ਬਣਾਇਆ ਹੋਇਆ ਮਾਸ਼ਾਅੱਲਾ ਅੱਛਾ ਮਾਲ ਜਿਹੜਾ ਤੁਸੀਂ ਸਿਲੈਕਟ ਕੀਤਾ ਕਿੰਨੇ ਦਾ ਲੱਗਿਆ ਮਾਲ ਅਸਾਂ ਇੰਤਹਾਈ ਤਕਰੀਬਨ 60 ਤੋਂ 70 ਛੋਟੀ ਗੱਬਣ ਦੀ ਵੈਰਾਈਟੀ ਬੜੀ ਆ 60 ਤੋਂ 70 ਖਲੀ ਹੈ ਤਕਰੀਬਨ ਇਤਨੀ ਖਲਦੀ ਅੱਛਾ ਤਲੇ ਹੋ ਸਕਣੀ ਹੈ ਅਸਾਂ ਆਪਣੀ ਮਰਜ਼ੀ ਨਾਲ ਪਸੰਦ ਕੀਤੇ ਨੇ ਅੱਛਾ ਔਰ ਆਪਣੀ ਤਸੱਲੀ ਨਾ ਕਰਕੇ ਹਾਂਜੀ ਮਾਸ਼ਾ ਸਾਰੀ ਇੱਕ ਇੱਕ ਫਰਦਨ ਫਰਦਨ ਬੁਲਾ ਕੇ ਜਿਹੜੀ ਸਾਨੂੰ ਦਿਲ ਨੂੰ ਚੰਗੀ ਲੱਗੀ ਹਾਂਜੀ ਔਰ ਖੂਬਸੂਰਤ ਲੱਗੀ ਉਹ ਅਸਾਂ ਪਸੰਦ ਕੀ ਬਾਤ ਹੈ ਸਾ ਮਾਸ਼ਾਅੱਲਾ ਅੱਛਾ ਸੱਚ ਤਾਂ ਤੁਸੀਂ ਗੱਬਣਾ ਲੈ ਕੇ ਜਾ ਰਹੇ ਛੋਟੀਆਂ ਲੈਣ ਦਾ ਕੀ ਮਕਸਦ ਉਹਦੀ ਕੀ ਅਸਲ ਵਜ੍ਹਾ ਸਾਡਾ ਫਾਰਮ ਹੈ ਤੇ ਸਾਡੇ ਬੜੇ ਮੋਸਨ ਹਨ ਸਾਡੇ ਜਿਹੜੇ ਅਜ਼ੀਜ਼ ਹਨ ਹਾਂਜੀ ਉਹ ਫਾਰਮ ਉਹਨਾਂ ਨੇ ਨਿਆ ਸਟੇਬਲ ਕੀਤਾ ਤੇ ਉਹਨ ਕਹਿੰਦੇ ਨੇ ਕਿ ਸਟੱਪ ਕੋਈ ਥੋੜਾ ਸਾ ਗਰੋਥ ਹੋਵੇ ਅੱਛਾ ਅੱਛਾ 6-7 ਗਬੜਾ ਹੋਣ ਤੇ 6-7 ਸਰਕਲ ਸਟੱਪ ਤਾਂ ਕਿ ਸਰਕਲ ਉਸ ਤਰ੍ਹਾਂ ਸਰਕੂਲੇਟ ਹੋਣ ਮਾਸ਼ਾਅੱਲਾ ਔਰ ਮਜ਼ੀਦ ਵੀ ਅਸਾਂ ਇਨਸ਼ਾਅੱਲਾ ਮਾਲ ਮਜ਼ੀਦ ਵੀ ਪਾਉਣੇ ਨੇ ਸਾਡੀ ਹੈ ਕਿ ਇਹਨਾਂ ਜੀ ਚਲਾ ਕੇ 3 ਮਹੀਨੇ ਕਰਕੇ ਫਿਰ ਇਨਸ਼ਾਅੱਲਾ ਯਾਨੀ ਤੁਸੀਂ ਪਾਰਟੀਸ਼ਨ ਬਣਾਣੇ ਪਾਰਟੀਸ਼ਨ ਦੇ ਸਾਹ ਸਰਕਲ ਤੂੰ ਚਲਾਣਾ ਜੀ ਗਬਣਾ ਸਟੈਪ ਚੱਲਦਾ ਹੈ ਸਟੈਪ 1 ਨਾ ਜਾਏ ਗਬਣਾ ਸਟੈਪ 2 ਜੇ ਇਹ ਕੱਢੋਗੇ ਉਹਨੇ ਪਿੱਛੇ ਉਹ ਤਿਆਰ ਹੋ ਜਾਣੀ ਪਿੱਛੋ ਫਿਰ ਉਸੇ ਤੇ ਰੂਟੀਨ ਦੇ ਮੁਤਾਬਕ ਆ ਮਾਨ ਚਲਾ ਅੱਛੀ ਸੋਚ ਹੈ ਜੀ ਅਗਰ ਇਹੋ ਸੋਚ ਹਰ ਇਨਸਾਨ ਦੀ ਹੋਵੇ ਹਰ ਬਿਜ਼ਨਸਮੈਨ ਦੀ ਹੋਵੇ ਮਾਸ਼ਾਅੱਲਾ ਆਪ ਆਟੋਮੈਟਿਕ ਤੋਂ ਹਰ ਕਾਰੋਬਾਰ ਅੱਲਾ ਅੱਗੇ ਸਾਡੀ ਦਿਲੀ ਦੁਆ ਹੈ ਹਰ ਬੰਦਾ ਇਸੇ ਦੀ ਸੋਚ ਰੱਖੇ ਤੇ ਕੰਮ ਵੱਧਦਾ ਜੀ ਗੜਦਾ ਨੇ ਜੀ ਤੇ ਮੇਰੇ ਦੋਸਤਾਂ ਨੂੰ ਮੇਰੀ ਫੈਮਿਲੀ ਨੂੰ ਮੇਰੇ ਜਿਹੜੇ ਤੁਹਾਨੂੰ ਤੱਕ ਰਹਿਣੇ ਉਹਨਾਂ ਨੂੰ ਕੀ ਮਸ਼ਵਰਾ ਦੇਣਾ ਚਾਹੁੰਦੇ ਰਾਏ ਸਾਹਿਬ ਦੇ ਹਵਾਲੇ ਨਾਲ ਯਾਕਬ ਜਵੇਦ ਸਾਹਿਬ ਜਿਸ ਤਰ੍ਹਾਂ ਸੋ ਸੁਣਿਆ ਇੰਤਹਾਈ ਅੱਛੇ ਇਨਸਾਨ ਨੇ ਹਾਂਜੀ ਔਰ ਕੋਆਪਰੇਟਿਵ ਇਹਨਾਂ ਦਾ ਪੂਰਾ ਸਟਾਫ ਹੈ ਹਾਂਜੀ ਔਰ ਮਾਲ ਨੇ ਹਵਾਲੇ ਨਾਲ ਅੱਛਾ ਤੋਂ ਅੱਛਾ ਮਾਲ ਪ੍ਰੋਵਾਈਡ ਕਰ ਰਹੇ ਨੇ ਮਾਸ਼ਾਅੱਲਾ ਜੀ ਔਰ ਅਸਾਂ ਆਪਣੀ ਤਸੱਲੀ ਨਾਲ ਮਾਲ ਕਿਦਾ ਕੋਈ ਇਸ ਤੇ ਡਾਊਟ ਸ਼ੁਕੋ ਸ਼ੁਭਾਤ ਵਾਲੀ ਗੱਲ ਕੋਈ ਨਹੀਂ ਪੂਰੀ ਤਸੱਲੀ ਨਾਲ ਪੈਡ ਤੇ ਇਹਨਾਂ ਅਸਾਂ ਸਟੈਂਪ ਕਰਕੇ ਦੇਣਾ ਗਬੜਾ ਜੁਟ ਕੇ ਨਹੀਂ 8 ਦਿਨ ਤੱਕ ਜ਼ਿੰਮੇਵਾਰੀ ਲੈ ਰਹੇ ਨੇ ਔਰ ਸਾਰਾ ਇਹਨਾਂ ਬਰੀਡਰ ਇਹਨਾਂ ਅਸਾਂ ਪਹੁੰਚਾਣਾ ਇਹ ਮੈਂ ਬਾਰ ਬਾਰ ਕਹਿ ਰਿਹਾ ਇਨਸ਼ਾਅੱਲਾ ਅੱਲਾ ਦੇ ਹੁਕਮ ਨਾਲ ਰਾਏ ਸਾਹਿਬ ਬਰੀਡਰ ਨਾ ਪਹੁੰਚੇ ਮੈਂ ਕੱਲ ਹੀ ਅੱਜ ਹੀ ਦੇਣਾ ਸੀ ਅੱਛਾ ਅੱਛਾ ਲੇਕਿਨ ਕੋਈ ਹੋ ਗਿਆ ਬਾਤਾਂ ਕਰਦਾ ਮੋੜ ਕੋਈ ਨਹੀਂ ਬੰਦਾ ਚੰਗਾ ਨਹੀਂ ਲੱਗਦਾ ਦੱਸ ਵਾਲਾ ਨਹੀਂ ਨਹੀਂ ਠੀਕ ਆ ਬੰਦਾ ਮਾਸ਼ਾਅੱਲਾ ਜੀ ਅੱਲਾ ਬਿਹਤਰ ਕਰੇ ਇਨਸ਼ਾਅੱਲਾ ਤਾਲਾ ਅੱਲਾ ਦੇ ਹੁਕਮ ਨਾਲ 5-7 ਦਿਨਾਂ ਦੇ ਵਿੱਚ ਜਾਵੇਗਾ ਪੱਕੀ ਗੱਲ ਹੈ ਹਾਂ ਉਧਰ ਦੀ ਕੋਈ ਵੀ ਗੱਡੀ ਨਾ ਇਹ ਗੱਲ ਇਹ ਨਾ ਕਿ ਕਰਾਇਆ ਥੋੜਾ ਪੈ ਜਾਏਗਾ ਹਾਂ ਬਿਲਕੁਲ ਮਾਲ ਜੇ ਜਾਂਦੀਆਂ ਨੇ ਗੱਡੀਆਂ ਅਕਸਰ ਜੀ ਤੁਹਾਡੇ ਕੋਲ ਅਮੇਦ ਅੱਲਾ ਪਾਕ ਦੇ ਘਰ ਦੀ ਹਫਤੇ ਤੋਂ ਪਹਿਲੇ ਪਹੁੰਚੇਗਾ ਚਲੋ ਅੱਲਾ ਕਰੇ ਜੀ ਤਾਂ ਕਿ ਮੇਰੇ ਭਰਾ ਦਾ ਮੇਰੇ ਨਾਲ ਸ਼ਿਕਵਾ ਨਾ ਆਵੇ ਨਹੀਂ ਨਹੀਂ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਸਾਨੂੰ ਜੋ ਸ਼ਿਕਵਾ ਤੁਹਾਨੂੰ ਪਤਾ ਕੰਮ ਹੀ ਨਹੀਂ ਕਰਦਾ ਸ਼ਿਕਵਾ ਬਿਲਕੁਲ ਜੀ ਤਾਂ ਮੈਨੂੰ ਯਕੀਨ ਹੈ ਭਰਾ ਤੇ ਮਾਸ਼ਾਅੱਲਾ ਸ਼ਿਕਵਾ ਅਜੇ ਤੱਕ ਨਹੀਂ ਆਇਆ ਕੁਝ ਲੋਕ ਹਸਦ ਕਰਦੇ ਨੇ ਜੀ ਪਤਾ ਕੀ ਆਈ ਸਾਹਿਬ ਸਭ ਨਾਲੋਂ ਪਹਿਲੇ ਯੂਟਿਊਬ ਤੇ ਜਿੰਨੇ ਵੀ ਇਸ ਟਾਈਮ ਕਾਰੋਬਾਰੀ ਬੰਦੇ ਨੇ ਨਾ ਮੈਂ ਯੂਟਿਊਬ ਤੇ ਫੇਸਬੁੱਕ ਤੇ ਓਪਨ ਗੱਲ ਕਰਨ ਦਿਆ ਲਗਾ ਨਹੀਂ ਰੱਖਣ ਦਿਆ ਸ਼ੁਰੂ ਤੋਂ ਰੱਖ ਕੇ ਮੇਰੀ ਵੀਡੀਓ ਚੈੱਕ ਕਰ ਲਵਣ ਜਿੰਨੇ ਬੰਦੇ ਕੰਮ ਕਰਦੇ ਨੇ ਉਹਨਾਂ ਨੂੰ ਚੈੱਕ ਕਰ ਲਓ ਸਭ ਨਾਲ ਪਹਿਲੇ ਗੱਪਣ ਝੋਟੀ ਦਾ ਕੰਮ ਮੈਂ ਸ਼ੁਰੂ ਕੀਤਾ ਸੀ ਰਾਏ ਮੁਹੰਮਦ ਅਕ ਜਵੇਦ ਨੇ ਕੀਤਾ ਸਭ ਨਾਲ ਪਹਿਲੇ ਜ਼ਿੰਦਗੀ ਦਾ ਰਿਕਾਰਡ ਪਿੱਛੇ ਰੱਖ ਕੇ ਚੈੱਕ ਕਰਨਾ ਹਾਂਜੀ ਬਿਲਕੁਲ ਹੁਣ ਫੇਸਬੁੱਕ ਤੇ ਵੀਡੀਓ ਲਾਈਵ ਚੱਲਣ ਦੀ ਹਾਂਜੀ ਸਭ ਨਾਲ ਪਹਿਲੇ ਗੱਪਣ ਝੋਟੀ ਦਾ ਕੰਮ ਮੈਂ ਸ਼ੁਰੂ ਕੀਤਾ ਲੋਕਾਂ ਨੂੰ ਤਾਂ ਪਤਾ ਹੀ ਨਾ ਗੱਪਣ ਝੋਟੀ ਦੀ ਹਾਂਜੀ ਇਹਨੀ ਗੱਲ ਕਿਉਂ ਲੈਣੀ ਹੈ ਕਿਵੇਂ ਕਰਨੀ ਹੈ ਕੀ ਨਹੀਂ ਕਰਨੀ ਸਾਰਿਆਂ ਨਾਲ ਪਹਿਲੇ ਆਈ ਸਾਹਿਬ 350 ਰੁਪਏ ਰੇਟ ਕੱਢਿਆ ਸੀ ਤੇ ਝੋਟੀ ਦੇ ਪੈਸੇ ਵਾਵਾ ਬਣਦੇ ਸੀ ਫਿਰ ਮੈਂ 350 ਤੋੜ ਕੇ 320 ਰੁਪਏ ਰੇਟ ਕੀਤਾ ਸੀ ਹਾਂਜੀ ਇਵੇਂ ਗੱਲ 30 ਰੁਪਏ ਘਟਾਣੇ ਕੋਈ ਬੰਦਾ ਘਟਾਉਂਦਾ ਨਹੀਂ ਪੈਸੇ ਮੈਂ 30 ਰੁਪਏ ਕਿਲੋ ਮਗਰੂ ਘਟਾਇਆ ਸੀ ਬਿਲਕੁਲ ਅੱਜ ਬੰਦੇ ਜਿੰਨੇ ਵੀ ਗੱਲਾਂ ਕਰਦੇ ਬੰਦੇ ਨੇ ਸਾਰੇ ਬੱਚੇ ਨੇ ਆਪਣੇ ਹਾਂਜੀ ਸ਼ਗਿਰਦ ਨੇ
माशाल्लाह जी साड़ी दिली दुआ है जी, अल्लाह ताला दोनों मजीद तरक्कियां अता फरमाए और इस तरह लोगों नाल मुहब्बत और मुखलस पन नाल अपना कारोबार करते रहो। तो हुण मैं जस जाना जी, उम्मीद करना मेरे भरावों सारे वीडियो चंगी लगे जी, अगर अगर चंगी लगी तो लाइक कर दो, शेयर कर दो, दुआओं की याद रखो, नेक्स्ट वीडियो का इंतजार करो। अपने भाई एजी अज़र खान और दूसरे साथियों को इजाजत, अस्सलाम वालेकुम व रहमतुल्लाहि व बरकातहू।